वेलकम बैक डियर स्टूडेंट्स। मास्टर कैडेट की प्रैपरेशन लिए जो नैक्सट टॉपिक मैनशन किया गया साइंस के एप्लीकेशन ऑफ बायोटेक्नोलॉजी। काफ़ी स्टूडेंट्स की डिमांड आ रही थी कि सर इस पर वीडियो बनाओ, तो ये तुहाडे लिए नोट्स तैयार किए ने, तो वीडियो एंड तक देखो तुहानूं पूरा टॉपिक समझ आएगा। काफ़ी डेडिकेटेड वे दे नाल नोट्स तैयार किए ने, एग्जाम्पल्स एड करने की कोशिश की है जो कंपीटेटिव जाते हैं। सो जो सिलेबस पूछा गया पहले तो हेल्थ एंड एग्रीकल्चर एप्लीकेशंस की है, ह्यूमन इंसुलिन किदा बनता है, वैक्सीन किदा बनते हैं, जीन थेरेपी, GMO जेनेटिकली मॉडिफाइड ऑर्गेनिज्म, इस ट्रांसजेनिक एनिमल ते प्लांट, स्पेशली BT कॉटन, BT ब्रिंजल ते टमैटो, यदि ये गल की जाएगी। चलो वीडियो स्टार्ट करते हैं नैक्सट। सो बायोटेक्नोलॉजिकल एप्लीकेशन इन एग्रीकल्चर, खेतीबाड़ी दे विच बायोटेक्नोलॉजी का की रोल है। सब तो पहले है एग्रोकैमिकल वेस। जे असी नॉर्मल एग्रीकल्चर की गल करिए, जो ग्रीन रेवोल्यूशन जिदा होया सी उहदे नाल काफ़ी ज़्यादा उत्पाद वधिया सी, बट इच फर्टिलाइजर ते पेस्टिसाइड काफ़ी महंगे ने, नाल ही इहदे नाल पोल्यूशन हुंदा है एयर वाटर सोयल का। सैकेंड है ऑरगैनिक एग्रीकल्चर। जे ऑरगैनिक एग्रीकल्चर जिहदे विच असीं बायो फर्टिलाइजर, वर्मी कंपोस्ट या मैन्यूर का यूज़ करते हैं, इस कैमिकल का यूज़ नहीं करते, बट इहदे नाल की है इन्नी ज़्यादा उपजाऊ शक्ति घट हो जाती तो जील्ड नहीं होंगी। तो इन दोनों का ही तोड़ जो है जेनेटिकली मॉडिफाइड जो क्रॉप्स में किया गया है। इस कई तरह क्रॉप्स तैयार की गई हैं जिसे माइक्रो ऑर्गेनिज्म तो लैके प्लांट, बैक्टीरिया, फंजाई, जिन्होंने मॉडिफाई किया गया उन्होंने असी GMO का नाम देने। तो इन्हों असी अलग अलग फसलों के पा के जीन तैयार किए हैं, जीन के शीड बने ने जो सानू अलग अलग तरह के बेनीफिट्स देते हैं। जिस तरह पहले इस बेनीफिट है इनसैक्ट पेस्ट रजिस्टेंस, जो फसलों को कीड़े लगते हैं उन्हों नॉर्मल स्प्रे दे नाल मारन दे नाल काफ़ी पोल्यूशन हुंदा है, कैमिकल्स अंदर जाते हैं, बट इहदा एक तोड़ उन्होंने लभ्या BT कॉटन। BT एक बैक्टीरिया जिहनूं वैसिलर सरनजेनेसिस कहिंदे ने। सो ये जो है प्रोटीन सिंथेसाइज करता है जो काफ़ी तरह के कीड़ियां नूं मारदा है, जिस तरह बड बॉम, आर्मी बॉम ते पिंक बॉल बॉम जो कोट हुंदा है। सो इहनूं किस तरह तैयार किया जाता है, मॉस्किटो नूं भी खत्म करता है। सो ये क्रिस्टल नाँ की प्रोटीन नूं सिंथेसाइज करता है, जिहड़ी कि प्रोटीन जो है वैसे इनएक्टिव हुंदी है, नॉर्मल प्लांट नूं कोई खतरा नहीं हुंदा, बट जदों इनसैक्ट वो पत्ते नूं खांदा है जां प्लांट नूं खांदा है कुछ पार्ट नूं, तो उहदे अंदर pH जो अल्कलाइन pH ते एक्टिव हो जाती है, तो उहदी गट नूं साड़ दिंदी है, इहनां दी डैथ हो जाती है। BT टॉक्सिन दे जो जीन ने उस बैक्टीरिया तो ले ने, उहनां नूं क्राई जीन का नाम दिंदे ने, फिर वो प्रोटीन तैयार करदे ने जिहनूं क्राई प्रोटीन कहिंदे ने। सो क्रिस्टल प्रोटीनस दो तरह की प्रोटीन है, क्राई 1 जीन, क्राई 1 AC जीन, क्राई 2 AB जीन। सो ये जो है पिंक बॉल बॉम नूं कंट्रोल करती है। एक तीसरे तरह की प्रोटीन है क्राई 1 AB, ये BT कॉर्न, कॉर्न जो है छली है तैयार की गई है, इन्हें कॉर्न बोरन जो छली खाने वाला कीड़ा है उन्होंने खत्म किया जाता है। तो कॉटन की फार्मिंग शोड गुड रिजल्ट वाए BT कॉटन इन मालवा, पंजाब के जो मालवा एरिया दे विच बठिंडे वाली जगह पर जो काफ़ी कॉटन उगता है, ये वरायटी काफ़ी यूज़ किया जाता है। नैक्सट है पेस्ट रजिस्टेंस। पेस्ट जो है उन्होंने रजिस्टेंट ख़त्म करने लिए प्लांट जो है रजिस्टेंस तैयार किया गया, जिते पेस्ट का कोई असर नहीं होंगे। इस टेक्नीक है जो है वह RNA इंटरफेरेंस, इनू रानी टेक्नीक कहते हैं। ये क्या किया जाता है, फस्ट टाइम ये जो रिपोर्ट किया गया ये टेक्नोलॉजी का यूज़ किया गया, राउंड वॉर्म कीड़ा एक जिन्हों असी मेलिडोगाइनी इनकोगनीटिया, एक राउंड वॉर्म है, ये ज़्यादातर तंबाकू का जो प्लांट है उन्हों नुकसान करता, जील्ड घट करता है। इनू फायर ते मेलोन है सिंथेसाइज किया 1998 के। टेक्नीक जो RNAi टेक्नीक इंट्रोड्यूस किया, इन आल यूकैरियोटिक ऑर्गेनिज्म मैथड ऑफ सैलुलर डिफेंस, सैलुलर डिफेंस का मैथड तैयार किया गया। ये साइलेंसिंग ऑफ स्पैसीफिक मसेंजर आने, जो मसेंजर RNA बनता है जो तो जीन एक्टिव होंगे ने, वो मसेंजर RNA कि डेड करना है इस टेक्नीक से किया जाता है। सो ईच सिंगल स्टैंडर्ड इंटरफेरेंस RNA कंपलैक्स प्लस राइबो न्यूक्लीएस RNA इंड्यूस साइलेंसिंग कंपलैक्स बन जाता RISC। सो RISC जो है जब एक्टिव होंगे तो इन्हें टारगेट कंप्लीमेंटरी मैसेंजर RNA तोड़ता है,
ਇਹਦੇ ਨਾਲ ਜਿਹੜਾ ਆਰ ਐਨ ਏ ਖਤਮ ਹੋ ਜਾਂਦਾ ਅਤੇ ਕੋਈ ਪ੍ਰੋਟੀਨ ਨਹੀਂ ਬਣਦੀ। ਸੋ ਜੋ ਨਿਮੈਟੋਡ ਸਪੈਸੀਫਿਕ ਜੀਨ ਇੰਟਰੋਡਿਊਸ ਇਨ ਟੂ ਦਾ ਹੋਸਟ ਪਲਾਂਟ ਯੂਜ਼ਿੰਗ ਐਗਰੋ ਬੈਕਟੀਰੀਅਮ। ਸੋ ਐਗਰੋ ਬੈਕਟੀਰੀਅਮ ਵੈਕਟਰ ਜੋ ਲੈ ਕੇ ਜਿਹਨੂੰ ਅਸੀਂ ਨੈਚੁਰਲ ਜੈਨੇਟਿਕ ਇੰਜੀਨੀਅਰ ਦਾ ਨਾਮ ਦਿੰਦੇ ਨੇ, ਇਹਨਾਂ ਨੂੰ ਇਹਦੇ ਵਿੱਚ ਟੈਕ ਪਲਾਜ਼ਮੀਡਾ ਦਾ ਉਹਨਾਂ ਨੂੰ ਵਿੱਚ ਜੀਨ ਐਡ ਕੀਤੇ ਨੇ। ਸੋ ਇਹਦੇ ਨਾਲ ਉਹ ਐਂਟੀ ਸੈਂਸ ਅਤੇ ਸੈਂਸ ਆਰ ਐਨ ਏ ਪ੍ਰੋਡਿਊਸ ਕਰਦੇ ਨੇ। ਸੋ ਕੰਪਲੀਮੈਂਟਰੀ ਟੂ ਈਚ ਅਦਰ, ਫਿਰ ਇਹ ਆਰ ਐਨ ਏ ਨੂੰ ਇਨਐਕਟਿਵ ਕਰ ਦਿੰਦੇ ਨੇ। ਸੋ ਇਹ ਡਾਇਗਰਾਮੈਟਿਕਲੀ ਇੱਥੋਂ ਦੇਖ ਸਕਦੇ ਹੋ, ਡਾਇਗਰਾਮ ਬਣਾਇਆ, ਡਬਲ ਸਟੈਂਡਰਡ ਆਰ ਐਨ ਏ ਜੋ ਉਹਦੇ ਵਿੱਚ ਬੈਕਟੀਰੀਆ ਦਾ ਡਾਈਸਰ ਇਹਨੇ ਫਿਰ ਇੰਟਰਫੇਰੈਂਸ ਆਰ ਐਨ ਏ ਤਿਆਰ ਕੀਤਾ। ਆਰ ਆਈ ਐੱਸ ਸੀ ਜੋ ਕੰਪਲੈਕਸ ਹੈ ਇਹਨੇ ਫਿਰ ਬਾਈਂਡ ਕਰਨਾ ਮਸੈਂਜਰ ਆਰ ਐਨ ਏ ਅਤੇ ਮਸੈਂਜਰ ਆਰ ਐਨ ਏ ਨੂੰ ਇਹ ਤੋੜ ਦਿੰਦਾ। ਡੈਟ ਇਜ਼ ਆਰ ਐਨ ਏ ਇੰਟਰਫੇਰੈਂਸ ਟੈਕਨੋਲੋਜੀ। ਸੋ ਇਸ ਟੈਕਨੋਲੋਜੀ ਦਾ ਕਾਫੀ ਹੋਰ ਵੀ ਫਸਲਾਂ ਨੂੰ ਤਿਆਰ ਕਰਨ ਦੇ ਵਿੱਚ ਯੂਜ਼ ਕੀਤਾ ਗਿਆ, ਜਿਸ ਤਰ੍ਹਾਂ ਫਲੇਵਰ ਸੈਵਰ ਟਮੈਟੋ ਜੋ ਟਮਾਟਰ ਹੈ ਉਹ ਜਲਦੀ ਸੜ ਜਾਂਦਾ ਹੈ। ਸੋ ਇਹਨੂੰ ਇਹਦੀ ਸ਼ੈਲਫ ਲਾਈਫ ਵਧਾਉਣ ਦੇ ਲਈ ਇਹਦੇ ਵਿੱਚ ਇਹੀ ਟੈਕਨੀਕ ਦਾ ਯੂਜ਼ ਕੀਤਾ ਗਿਆ। ਜਿਹੜਾ ਐਂਜਾਈਮ ਹੈ ਪੋਲੀਗਲੈਕਟੋ ਰੂਨੀਡੇਸ ਇਹਨੂੰ ਇਨਐਕਟਿਵ ਕੀਤਾ ਗਿਆ, ਜਿਹੜਾ ਇਹਨੂੰ ਮਸੈਂਜਰ ਆਰ ਐਨ ਏ ਬਣਾਉਂਦਾ ਉਹਨੂੰ ਖਤਮ ਕੀਤਾ ਗਿਆ। ਇਸ ਨਾਲ ਜਿਹੜਾ ਟਮਾਟਰ ਹੈ 2 ਸਾਲ ਜਾਂ 3 ਸਾਲ ਤੱਕ ਖਰਾਬ ਨਹੀਂ ਹੁੰਦਾ। ਉਹਦੇ ਬਾਅਦ ਗੋਲਡਨ ਰਾਈਸ ਹੈ, ਰਾਈਜ਼ਾ ਸਟਾਈਵਾ ਦੀ ਵਰਾਇਟੀ ਹੈ, ਇਹਦੇ ਵਿੱਚ BT ਕੋਟਨ ਦੇ ਜੀਨ ਪਾਏ ਨੇ ਜੋ ਪ੍ਰੋ ਵਿਟਾਮਿਨ ਹੈ ਵਿਟਾਮਿਨ ਏ ਦਾ। ਸੋ ਇਹਦੇ ਨਾਲ ਵਿਟਾਮਿਨ ਏ ਕਾਫੀ ਜ਼ਿਆਦਾ ਬਣ ਜਾਂਦਾ। ਸੋ ਜੋ ਗੋਲਡਨ ਰਾਈਸ ਹੈ ਜਿਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਹੈ, ਜਿਹਨਾਂ ਨੂੰ ਅੰਧਰਾਤੇ ਦੀ ਪ੍ਰੋਬਲਮ ਹੈ, ਵਿਟਾਮਿਨ ਏ ਦੇ ਨਾਲ ਠੀਕ ਹੋ ਸਕਦੀ ਹੈ, ਉਹਨਾਂ ਨੂੰ ਇਹ ਰਾਈਸ ਵਧੀਆ ਨੇ। ਟਰਾਂਸਜੈਨਿਕ ਟਬੈਕੋ, ਟਬੈਕੋ ਦੇ ਵਿੱਚ ਵੀ BT ਕੋਟਨ ਜੀਨ ਪਾਏ ਨੇ ਜਿਹਦੇ ਨਾਲ ਤੰਬਾਕੂ ਨੂੰ ਖਾਣ ਵਾਲਾ ਕੀੜਾ ਨਹੀਂ ਲੱਗਦਾ। ਹਰਬੀਸਾਈਡ ਰਜਿਸਟੈਂਸ, ਜਿਹੜੀਆਂ ਦਵਾਈਆਂ ਅਸੀਂ ਪਾਉਂਦੇ ਹਾਂ ਜੋ ਨਦੀਨ ਨਾਸ਼ਕ ਨੇ ਉਹਦੇ ਪ੍ਰਭਾਵ ਤੋਂ ਪਲਾਂਟ ਨੂੰ ਬਚਾਉਣ ਲਈ, ਜਿੱਦਾਂ ਇਹਦੇ 'ਚ ਤਿਆਰ ਕੀਤਾ ਰੌਂਡ ਅਪ ਰੇਡੀ ਜੈਨੇਟਿਕਲੀ ਮੋਡੀਫਾਈ ਪਲਾਂਟ। ਜੋ ਰੌਂਡ ਅਪ ਅਸੀਂ ਪਾਉਂਦੇ ਹਾਂ ਘਾਹ ਨੂੰ ਮਾਰਨ ਲਈ, ਉਹਦਾ ਇਹ 'ਤੇ ਅਸਰ ਨਹੀਂ ਹੁੰਦਾ। ਇਹਦੇ ਤਿਆਰ ਕੀਤੀ ਗਈ ਵਰਾਇਟੀ ਮੇਜ, ਸੋਇਆਬੀਨ, ਕੋਟਨ, ਤੰਬਾਕੂ। ਬ੍ਰੈਸਿਕਾ ਨੈਪਸ ਤਿਆਰ ਕੀਤਾ ਗਿਆ ਜੋ ਮੂਲੀ ਹੈ, ਇਹਦੇ ਵਿੱਚ ਅਸੀਂ ਜੋ ਲੀਚ ਜੋਕ ਹੈ ਉਹਦੇ ਜੀਨ ਪਾਏ ਨੇ ਜਿਹਨਾਂ ਹੀਰੋਡੀਨ ਅਸੀਂ ਐਂਜਾਈਮ ਬਣਾ ਸਕਦੇ ਹਾਂ। ਸੋ ਆਟੋਮੈਟਿਕਲੀ ਉਹਦੇ ਫਰੂਟ ਦੇ ਵਿੱਚ ਹੀਰੋਡੀਨ ਨਾਂ ਦਾ ਐਂਜਾਈਮ ਬਣਦਾ ਜੋ ਕਿ ਬਲੱਡ ਕਲੋਟਿੰਗ ਨੂੰ ਰੋਕਦਾ ਹੈ। ਸੋ ਮੈਨੂੰ ਉਮੀਦ ਹੈ ਤੁਹਾਨੂੰ ਇੰਨਾ ਟੋਪਿਕ ਸਮਝ ਆ ਚੁੱਕਿਆ ਹੋਵੇਗਾ। ਨੈਕਸਟ ਅਸੀਂ ਦੇਖਦੇ ਹਾਂ ਇਹਦੇ ਐਡਵਾਂਟੇਜ ਅਤੇ ਡਿਸਐਡਵਾਂਟੇਜ ਕੀ ਨੇ ਜੈਨੇਟਿਕਲੀ ਮੋਡੀਫਾਈਡ ਪਲਾਂਟ ਲਈ। ਫਾਇਦੇ ਇਹ 'ਚ ਪੈਸਟ ਰਜਿਸਟੈਂਸ ਬਣ ਜਾਂਦੀ ਹੈ, ਟੋਲਰੈਂਸ ਹੋ ਜਾਂਦੀ ਕੈਮੀਕਲ ਦੀ, ਪੋਸਟ ਹਾਰਵੈਸਟ ਜੋ ਲੋਸ ਹੈ ਉਹਨੂੰ ਘੱਟ ਕਰ ਦਿੰਦਾ, ਪ੍ਰੀਵੈਂਸ਼ਨ ਆਫ ਅਰਲੀ ਐਗਜ਼ੌਸ਼ਨ ਆਫ ਫਰਟੀਲਿਟੀ ਆਫ ਸੋਇਲ, ਨਿਊਟ੍ਰੀਸ਼ਨਲ ਵੈਲਿਊ ਫੂਡ ਦੀ ਵਧਦੀ ਹੈ, ਹਰਬੀਸਾਈਡ ਰਜਿਸਟੈਂਸ, ਅਲਟਰਨੇਟਿਵ ਸੋਰਸ ਆਫ ਇੰਡਸਟਰੀ, ਡਿਡੀਜ਼ ਰਜਿਸਟੈਂਸ ਐਂਡ ਫਾਈਟੋ ਰੈਮੀਡੀਏਸ਼ਨ। ਬਾਕੀ ਦੇ ਨੁਕਸਾਨ ਕੀ ਨੇ, ਅਨਇੰਟੈਂਡਡ ਹਾਰਮ ਟੂ ਅਦਰ ਔਰਗਨਿਜ਼ਮ, ਰਿਡਿਊਸ ਇਫੈਕਟਿਵਨੈਸ ਆਫ ਪੈਸਟੀਸਾਈਡ, ਜੀਨ ਟ੍ਰਾਂਸਫਰ ਟੂ ਨੋਨ ਟਾਰਗੇਟ ਸਪੀਸੀ, ਜਿਨ੍ਹਾਂ ਦੀ ਲੋੜ ਨਹੀਂ ਉੱਥੇ ਜੀਨ ਚਲੇ ਜਾਂਦੇ ਨੇ, ਹਿਊਮਨ ਹੈਲਥ ਰਿਸਕ, ਐਲਰਜੀ ਦੀ ਪ੍ਰੋਬਲਮ ਆ ਜਾਂਦੀ ਹੈ, ਬੈਕਟੀਰੀਆ ਤੁਹਾਡੀ ਐਲੀਮੈਂਟਰੀ ਕਨਾਲ 'ਚ ਚਲੇ ਜਾਂਦੇ ਨੇ, ਤੁਹਾਨੂੰ ਕਈ ਕੈਂਸਰ ਵਰਗੀਆਂ ਕੋਲਨ ਕੈਂਸਰ ਦੀ ਪ੍ਰੋਬਲਮ ਆ ਜਾਂਦੀ ਹੈ, ਇਕਨੋਮਿਕ ਕੰਸਰਨ, ਪੈਸੇ ਦਾ ਵੀ ਇਹ 'ਚ ਕਾਫੀ ਬਰਬਾਦੀ ਹੁੰਦੀ ਹੈ। ਸੋ ਇਹ ਫਾਇਦੇ ਅਤੇ ਨੁਕਸਾਨ ਨੇ ਜਿਹਦੇ 'ਚ ਅਸੀਂ ਜੈਨੇਟਿਕਲੀ ਮੋਡੀਫਾਈਡ ਜੋ ਔਰਗੈਨਿਜ਼ਮ ਨੂੰ ਯੂਜ਼ ਕਰਦੇ ਹਾਂ ਉਹਦੇ। ਨੈਕਸਟ ਟੋਪਿਕ ਹੈ ਜੈਨੇਟਿਕਲੀ ਇੰਜੀਨੀਅਰਿੰਗ ਮਾਈਕਰੋਬ, ਜੋ ਸੂਖਮ ਜੀਵ ਜੋ ਤਿਆਰ ਕੀਤੇ ਗਏ ਨੇ ਇਸ ਟਕਨੀਕ ਦੇ ਨਾਲ, ਇਹਨਾਂ ਨੂੰ ਕਹਿੰਦੇ ਆ GEMS। ਮਾਈਕਰੋਬ ਦਾ ਨਾਮ ਹੈ ਜਿਸ ਤਰ੍ਹਾਂ ਈਕੋਲਾਈ ਬੈਕਟੀਰੀਆ, ਇਹ ਸਾਨੂੰ ਇਨਸੁਲਿਨ, ਹਿਊਮਨ ਗਰੋਥ ਫੈਕਟਰ ਅਤੇ ਇੰਟਰਲਿਊਕਿਨ ਬਣਾਉਣ 'ਚ ਹੈਲਪ ਕਰਦਾ। ਸੀਡੋਮੇਨਾਸ ਪਟੀਡਾ ਇਹ ਬੈਕਟੀਰੀਆ, ਇਹ ਸਕਵੈਂਜਿੰਗ ਜੋ ਤੇਲ ਪਾਣੀ 'ਤੇ ਡਿੱਗ ਜਾਂਦਾ ਉਹਨੂੰ ਸਾਫ਼ ਕਰਨ ਦੇ ਵਿੱਚ, ਓਇਲ ਸਪਿਲਿੰਗ ਨੂੰ। ਫਲੋਰੇਸੈਂਸੀ ਇਹ ਬੈਕਟੀਰੀਆ ਜੋ ਹੈ ਡੈਮੇਜ ਟੂ ਪਲਾਂਟ, ਸਟ੍ਰੋਬਰੀ ਜੇ ਉਹਨੂੰ ਡੈਮੇਜ ਨਹੀਂ ਹੋ ਦਿੰਦਾ ਜ਼ਿਆਦਾ ਬਰਫ਼ ਜ਼ਿਆਦਾ ਜਦੋਂ ਠੰਡ ਹੁੰਦੀ ਹੈ ਫਿਰ ਵੀ ਫਰੂਟ ਖਰਾਬ ਹੋ ਜਾਂਦੇ ਨੇ, ਤਾਂ ਇਹ ਬੈਕਟੀਰੀਆ ਹੈਲਪ ਕਰਦਾ। ਥਰੰਜਨੈਸਿਸ ਤੁਹਾਨੂੰ ਦੱਸਿਆ BT ਕੋਟਨ ਦੀ ਵਰਾਇਟੀ, ਰਾਈਜ਼ੋਬੀਅਮ ਮੈਲੂਟੀ ਰਾਈਜ਼ੋਬੀਅਮ ਦੀ ਵਰਾਇਟੀ ਹੈ ਜੋ ਨਾਈਟ੍ਰੋਜਨ ਫਿਕਸੇਸ਼ਨ ਨੂੰ ਵਧਾਉਂਦਾ ਹੈ। ਬੈਕਟੀਰੀਆ ਸਟੇਨ ਕੈਪੇਬਲ ਆਫ ਕਮੂਲੇਟਿੰਗ ਹੈਵੀ ਮੈਟਲ, ਜੋ ਜ਼ਮੀਨ ਦੇ ਵਿੱਚ ਮੈਟਲਸ ਜੋ ਧਾਤਾਂ ਪੋਲਿਊਸ਼ਨ ਕਰਦੀਆਂ ਨੇ ਉਹਨੂੰ ਇਕੱਠਾ ਕਰ ਲੈਂਦਾ, ਜ਼ਮੀਨ ਨੂੰ ਸਾਫ਼ ਕਰਦਾ, ਪਾਣੀ ਨੂੰ ਸਾਫ਼ ਕਰਦਾ। ਟ੍ਰਾਈਕੋਡਰਮਾ ਫੰਗਸ ਇਹ ਇੱਕ ਫੰਗਸ ਹੈ ਜਿਹਨੂੰ ਤਿਆਰ ਕੀਤਾ ਗਿਆ, ਇਹਦੇ ਨਾਲ ਜੋ ਪਲਾਂਟ ਦੇ ਵਿੱਚ ਫੰਗਸ ਦੀਆਂ ਬਿਮਾਰੀਆਂ ਤੋਂ ਰੋਕਿਆ ਜਾ ਸਕਦਾ। ਸੋ ਇਹ ਜੈਨੇਟਿਕਲੀ ਮੋਡੀਫਾਈਡ ਮਾਈਕਰੋਬ ਨੇ ਜੋ ਤਿਆਰ ਕੀਤੇ ਗਏ ਨੇ। ਨੈਕਸਟ ਹੈ ਵੈਕਸੀਨ, ਇਹਦੇ ਨਾਲ ਅਸੀਂ ਵੈਕਸੀਨ ਵੀ ਕਈ ਤਿਆਰ ਕੀਤੇ ਨੇ, ਜਿੱਦਾਂ ਹੈਪੇਟਾਈਟਿਸ ਦਾ ਟੀਕਾ ਹੈ ਜਿਸ ਤੋਂ ਤਿਆਰ ਕੀਤਾ ਗਿਆ, ਇਨਫਲੈਂਜਾ ਵਾਇਰਸ, ਹਰਪਸ ਵਾਇਰਸ, ਰੈਬੀ ਵਾਇਰਸ RNA ਟੈਕਨੋਲੋਜੀ ਦੇ ਨਾਲ, ਅਤੇ ਲੇਟੈਸਟ 2 ਸਾਡਾ ਕੋਰੋਨਾ ਵਾਇਰਸ ਹੈ ਇਹਦਾ ਵੀ ਜੈਨੇਟਿਕ ਇੰਜੀਨੀਅਰਿੰਗ ਦੇ ਨਾਲ ਹੀ ਇੰਜੈਕਸ਼ਨ ਤਿਆਰ ਕੀਤਾ ਗਿਆ। ਨੈਕਸਟ ਹੈ ਇਨਸੁਲਿਨ ਪ੍ਰੋਡਕਸ਼ਨ, ਜੋ ਇਨਸੁਲਿਨ ਹੈ ਸ਼ੂਗਰ ਦੀ ਜੋ ਬਿਮਾਰੀ ਹੈ ਡਾਇਬਟੀਜ਼ ਮਲਾਈਟਿਸ ਕਾਫੀ ਜ਼ਿਆਦਾ ਦੀ ਪ੍ਰੋਬਲਮ ਆ ਰਹੀ ਹੈ,
ਸੋ ਇਹਨੂੰ ਕਾਫੀ ਜ਼ਿਆਦਾ ਕਰਨ ਦੇ ਲਈ ਅਸੀਂ ਯੂਜ਼ ਕਰ ਸਕਦੇ ਹਾਂ ਬਚਾਉਣ ਦੇ ਲਈ, ਇਹਨੂੰ ਬਚਾਉਣ ਦੇ ਲਈ ਅਸੀਂ ਯੂਜ਼ ਕਰ ਸਕਦੇ ਹਾਂ ਇਨਸੁਲਿਨ ਕਾਫੀ ਕਮਰਸ਼ੀਅਲ ਲੈਵਲ 'ਤੇ ਪੈਦਾ ਕਰ ਸਕਦੇ ਹਾਂ। ਸੋ ਇਹਦੇ ਵਿੱਚ ਐਲੀ ਅਤੇ ਲੀਲੀ ਜੋ ਅਮੈਰੀਕਾ ਦੀ ਕੰਪਨੀ ਹੈ 1983 ਵਿੱਚ ਸੈਂਗਰ ਟੈਸਨ ਸਾਇੰਟਿਸਟ ਹੈ ਉਹਨੇ ਟੈਕਨੀਕ ਦਿੱਤੀ ਸੀ। ਇਹਦੇ ਵਿੱਚ ਕਿਆ ਕੀਤਾ ਹੈ, ਫਸਟ ਟਾਈਮ ਜੋ ਈਕੋਲਾਈ ਬੈਕਟੀਰੀਆ ਉਹਦੇ ਵਿੱਚ ਹਿਊਮਨ ਦੇ ਬੀਟਾ ਸੈੱਲ ਦੇ ਵਿੱਚੋਂ ਇਨਸੁਲਿਨ ਦਾ ਜੀਨ ਨਿਕਾਲ ਕੇ ਉਹਦੇ ਪਲਾਜ਼ਮਿਟ 'ਚ ਫਿੱਟ ਕਰਕੇ ਤਿਆਰ ਕੀਤਾ ਗਿਆ ਸੀ ਇਨਸੁਲਿਨ। ਇਹਦੇ ਵਿੱਚ ਜੋ ਅਲਫਾ ਚੇਨ ਏ ਅਤੇ ਬੀ ਚੇਨ ਜੋ ਉਹਦੀਆਂ ਇਨਸੁਲਿਨ ਹਾਰਮੋਨ ਦੀਆਂ ਤਿਆਰ ਕੀਤੀਆਂ ਗਈਆਂ ਅਲੱਗ ਅਲੱਗ, ਫਿਰ ਡਾਈਸਲਫਾਈਡ ਬੋਂਡ ਦੇ ਨਾਲ ਉਹਨੂੰ ਜੋੜਿਆ ਗਿਆ ਸੀ। ਸੋ ਦਿਸ ਇਜ਼ ਦਾ ਓਵਰਵਿਊ ਡਾਇਗ੍ਰਾਮ ਫਾਰ ਪ੍ਰੋਡਕਸ਼ਨ ਔਫ ਹਿਊਮਨ ਇਨਸੁਲਿਨ। ਮੈਨੂੰ ਉਮੀਦ ਹੈ ਤੁਹਾਨੂੰ ਇਹ ਸਮਝ ਆ ਗਿਆ ਹੋਵੇਗਾ। ਨੈਕਸਟ ਇਹਦਾ ਫਾਇਦਾ ਹੈ ਜੀਨ ਥੈਰੇਪੀ। ਜੀਨ ਥੈਰੇਪੀ ਇੱਕ ਕਾਫੀ ਪ੍ਰੋਮਿਸਿੰਗ ਇੱਕ ਮੈਡੀਸਨ ਦਾ ਵੇ ਹੈ ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹਨਾਂ ਨੂੰ ਅਸੀਂ ਠੀਕ ਨਹੀਂ ਕਰ ਸਕਦੇ, ਜਿਸ ਤਰ੍ਹਾਂ ਕੈਂਸਰ ਦੀ ਪ੍ਰੋਬਲਮ ਹੈ ਜਾਂ ਹੋਰ ਵੀ ਕਈ ਖਤਰਨਾਕ ਬਿਮਾਰੀਆਂ। ਅਤੇ ਇਹਦੇ ਵਿੱਚ ਜੋ ਡਿਫੈਕਟਿਵ ਜੀਨ ਨੇ ਉਹਨਾਂ ਨੂੰ ਠੀਕ ਕੀਤਾ ਜਾਂਦਾ, ਜੋ ਸਾਫ ਜੀਨ ਨੇ ਬੋਡੀ 'ਚ ਪਾਏ ਜਾਂਦੇ ਨੇ। ਇਹਦੇ ਵਿੱਚ ਬਿਮਾਰੀ ਜੋ ਠੀਕ ਕੀਤੀ ਗਈ ਸੀ USA ਦੇ ਵਿੱਚ ਪਹਿਲੀ ਫਰੈਂਸ ਐਂਡਰਸਨ ਅਤੇ ਮਹਿਲ ਬਸੈਲੇ ਸਾਇੰਟਿਸਟ ਸੀਗੇ, ਉਹਨੇ 4 ਸਾਲ ਦੀ ਇੱਕ ਲੜਕੀ ਹੈ ਜਿਹਦਾ ਨਾਂ ਸੀਗਾ ਐਸਥੈਨੀ ਡੀ ਸਿਲਵਾ, ਉਹਨੂੰ SCID ਦੀ ਬਿਮਾਰੀ ਸੀ ਜੋ ADA ਡੈਫੀਸੈਂਸੀ ਹੈ, ADA ਐਨਜਾਈਮ ਹੈ, ਐਡੀਨੋਸੀਨ ਡੀ ਐਮਾਈਨੇਸ ਐਨਜਾਈਮ। ਇਹ ਜੋ ਐਨਜਾਈਮ ਹੈ ਇਹ ਕੈਟਾਲਾਈਜ਼ ਕਰਦਾ ਹੈ ਬੀ ਸੈੱਲ ਪ੍ਰੋਡਕਸ਼ਨ ਜਿਹਦੇ ਨਾਲ ਐਂਟੀਬੋਡੀ ਬਣਦੀ ਹੈ। ਬਟ ਜਿਹਨਾਂ ਨੂੰ ਇਹ ਬਿਮਾਰੀ ਹੁੰਦੀ ਹੈ ਉਹਦੀ ਬੋਡੀ 'ਚ ਕੋਈ ਵੀ WBC ਨਹੀਂ ਬਣਦਾ, ਤਾਂ ਉਹਨਾਂ ਨੂੰ ਜਲਦੀ ਹੀ ਬਿਮਾਰੀਆਂ ਲੱਗ ਜਾਂਦੀਆਂ। ਸੋ ਇਹਦਾ ਕਿਸ ਤਰ੍ਹਾਂ ਇਲਾਜ ਕੀਤਾ ਗਿਆ, ਕਿਸ ਤਰ੍ਹਾਂ ਤਿਆਰ ਕੀਤਾ ਗਿਆ, ਜਿਹੜੇ ਨੋਰਮਲ ਜੀਨ ਨਿਕਾਲੇ ਗਏ ਇੱਕ ਹੈਲਦੀ ਪਰਸਨ ਤੋਂ ਜੋ ADA ਐਨਜਾਈਮ ਬਣਾਉਂਦੇ ਨੇ, ਫਿਰ ਉਹਨਾਂ ਨੇ ਜੋ ਰੈਟਰੋ ਵਾਇਰਸ 'ਚ ਜੀਨ ਪਾਏ, ਫਿਰ ਰੈਟਰੋ ਵਾਇਰਸ ਨੇ DNA ਦੀ ਕਾਫੀ ਕਾਪੀ ਬਣਾਤੀ, ਫਿਰ ਇੰਜੈਕਸ਼ਨ ਉਹਦੀ ਹੱਡੀ ਦੇ ਵਿੱਚ ਲਗਾਇਆ ਗਿਆ ਬੋਨ ਮੈਰੋ 'ਚ, ਫਿਰ ਉਹ ਤੋਂ ਕਾਫੀ ਯੂਸਫੁਲ WBC ਤਿਆਰ ਹੋਏ। ਸੋ ਦਿਸ ਇਜ਼ ਦਾ ਮੈਥਡ ਆਫ ਜੀਨ ਥੈਰੇਪੀ ਫਾਰ SCID। ਸੋ ਇਨ ਦਾ ਲਾਸਟ ਆਈ ਹੈਵ ਟਰਾਂਸਜੈਨਿਕ ਐਨੀਮਲ। ਕਈ ਟਰਾਂਸਜੈਨਿਕ ਐਨੀਮਲ ਜੋ ਤਿਆਰ ਕੀਤੇ ਗਏ ਨੇ ਉਹਦੀਆਂ ਦੀਆਂ ਐਗਜ਼ੈਂਪਲਸ ਨੇ। ਪਹਿਲੀ ਐਗਜ਼ੈਂਪਲ ਹੈ ਫਿਸ਼, ਜੋ ਮੱਛੀਆਂ ਦੀ ਵਰਾਇਟੀ ਹੈ, ਇਹਦੇ ਵਿੱਚ ਟਰਾਂਸਜੈਨਿਕ ਫਿਸ਼ ਜੋ ਹੈ ਸੈਲਮੋਨ ਨੂੰ ਤਿਆਰ ਕੀਤਾ ਗਿਆ। ਇਹਦੇ ਵਿੱਚ ਗਰੋਥ ਹਾਰਮੋਨ ਅਤੇ ਉਹਦੀ ਮੀਟ ਦੀ ਪ੍ਰੋਡਕਸ਼ਨ ਵਧਾਉਣ ਦੇ ਵਿੱਚ, ਇਹਦੇ ਵਿੱਚ ਉਹਨਾਂ ਨੇ ਐਮਬਰੀਓ ਜੋ ਐਡ ਕੀਤਾ ਸੀ, ਟਰਾਂਸਜੈਨਿਕ ਚਿਕਨ ਤਿਆਰ ਕੀਤਾ ਗਿਆ, ਏਵੀਅਸ ਲਿਕੋਸਿਸ ਵਾਇਰਸ ਤੋਂ ਬਚਾਉਣ ਲਈ ਟਰਾਂਸਜੈਨਿਕ ਮਾਈਸ ਤਿਆਰ ਕੀਤੀ ਗਈ ਜਿਹਨੂੰ ਕਾਫੀ ਜ਼ਿਆਦਾ ਐਕਸਪੈਰੀਮੈਂਟ ਕੀਤੇ ਜਾਂਦੇ ਨੇ ਮੈਡੀਸਨਸ 'ਤੇ, ਟਰਾਂਸਜੈਨਿਕ ਰੈਬਿਟ ਤਿਆਰ ਕੀਤਾ ਗਿਆ, ਟਰਾਂਸਜੈਨਿਕ ਗੋਟ ਜਿਹ 'ਚ ਐਂਟੀ ਹਿਮੋਫਿਲਿਕ ਫੈਕਟਰ ਨੂੰ ਤਿਆਰ ਕਰਨ ਲਈ, ਟਰਾਂਸਜੈਨਿਕ ਪਿਗ ਤਿਆਰ ਕੀਤਾ ਗਿਆ, ਟਰਾਂਸਜੈਨਿਕ ਕਾਊ ਜਿਹਦਾ ਨਾਂ ਰੋਜ਼ੀ, ਟਰਾਂਸਜੈਨਿਕ ਕੁੱਤੇ ਤਿਆਰ ਕੀਤੇ ਜਿਹਨਾਂ ਡੋਗੀ। ਇੱਕ 'ਚ ਵਰਾਇਟੀ ਹੈ ਡੋਗੀ ਜੋ ਤਿਆਰ ਕੀਤਾ ਗਿਆ ਸੀ, ਉਹ ਜਿਹੜਾ ਡੋਗੀ ਹੈ ਜਦੋਂ ਵਾਈਟ ਹਾਊਸ 'ਤੇ ਹਮਲਾ ਹੋਇਆ ਸੀ ਜੋ ਲਡੇਨ ਨੇ ਕਰਵਾਇਆ ਸੀ, ਉੱਥੇ ਕਾਫੀ ਲੋਕਾਂ ਨੂੰ ਉਸ ਕੁੱਤੇ ਨੇ ਬਚਾਇਆ ਸੀ। ਤੋ ਡੈਟ ਵਾਸ ਟਰਾਂਸਜੈਨਿਕ ਡੋਗ ਡੋਗੀ। ਐਂਡੀ ਇੱਕ ਜੈਲੀਫਿਸ਼ ਹੈ ਜਿਹਨੂੰ ਅਸੀਂ ਰਹੀਸ਼ੀਅਸ ਮੰਕੀ ਦੇ ਅੰਡੇ ਦੇ ਵਿੱਚ ਉਹਦਾ ਸਪਰਮ ਪਾ ਕੇ ਤਿਆਰ ਕੀਤਾ ਗਿਆ। ਤੋ ਇਹ ਜਿਹੜੀ ਜੈਲੀਫਿਸ਼ ਹੈ ਰਾਤ ਨੂੰ ਚਮਕਦੀ ਹੈ। ਸੋ ਦੋਸਤੋ ਇਹ ਸੋ ਕਲੈਕਸ਼ਨ ਆਫ ਨੋਟਸ ਨੇ ਫਾਰ ਦਾ ਐਡਵਾਂਟੇਜ ਆਫ ਜੈਨੇਟਿਕ ਇੰਜੀਨੀਅਰਿੰਗ ਇਨ ਡਿਫਰੈਂਟ ਫੀਲਡ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ, ਕਾਫੀ ਹੈਲਪ ਹੋਏਗੀ ਤੁਹਾਨੂੰ ਅੰਡਰਸਟੈਂਡਿੰਗ ਕਰਨ ਦੇ ਵਿੱਚ। ਸੋ ਦੁਆਰੇ ਤੋਂ ਇਹ ਨੋਟਸ ਸਾਰੇ ਮੈਂ ਰਿਵਾਈਜ਼ ਕਰ ਰਿਹਾ। ਸੋ ਜਿਹੜਾ ਦੋਸਤਾਂ ਨੂੰ ਇਹਦੀ PDF ਚਾਹੀਦੀ ਹੈ ਉਹ ਲੈ ਸਕਦੇ ਨੇ ਔਨਲਾਈਨ ਪੇ ਕਰਕੇ। ਅਤੇ ਬੈਸਟ ਆਫ ਲੱਕ ਫਾਰ ਯੂਰ ਐਗਜ਼ਾਮ। ਅਤੇ ਹੋਰ ਵੀ ਜੇ ਤੁਹਾਨੂੰ ਕੋਈ ਟੋਪਿਕ ਦੀ ਵੀਡੀਓ ਚਾਹੀਦੀ ਹੈ ਕਾਇੰਡਲੀ ਮੈਨੂੰ ਪਰਸਨਲੀ ਕੰਟੈਕਟ ਕਰ ਸਕਦਾ, ਕਮੈਂਟ ਕਰ ਸਕਦਾ। ਥੈਂਕ ਯੂ ਵੈਰੀ ਮੱਚ ਐਂਡ ਬੈਸਟ ਆਫ ਲੱਕ ਫਾਰ ਯੂਰ ਐਗਜ਼ਾਮ।